ਕਰ ਕੀ ਹੈ ਇਹ ਯਾਰ ਜੱਟ ਨੂੰ ਦਿੱਤਾ ਜਣਾ ਅਲੀ ਦੇਖਦੇ ਆ ਤੇਰੇ ਜੱਟੇ ਦਾ 500 ਲੱਖ ਦਾ ਯਾਰ ਜੱਟ ਨੇ ਆਹ ਲੱਗਿਆ
ਬਾਬਾ ਸਾਹਿਬ ਦੇ ਬੰਦੇ ਪਿਓ ਨੇ ਤਕੜੀ ਕਬੱਡੀ ਖੇਡੀ ਆ ਪੂਰੀ ਦੁਨੀਆ ਦੇ ਵਿੱਚ ਰਾਜ ਕੀਤਾ ਤਾੜੀ ਮਾਰਦੇ ਤੇ ਬੱਲਾ ਰਹੇ ਮੱਥੇ ਖੁੱਲੀ ਜ਼ਰੂਰ ਹੁੰਦੀ ਆ ਅਕਬਰ ਜਾਂਦਾ ਸਾਹਿਬ ਤੇ ਅਲੀ ਜੱਟ ਤੇ ਦੁਨੀਆ ਖੜ ਖੜ ਤੱਕਦੀ ਏ ਸਾਹਿਬ ਜੱਟ ਨੂੰ ਰੋਕਣੇ ਵੀ ਆਂਦੇ ਆ ਤਫਾਨ ਜੱਟ ਦੀ ਗੱਲ ਕਿਤਾਬ ਚ ਲੈ ਇੱਕ ਬਾਤ ਹੋਰ ਆਪਣੀ ਟੀਮ ਦੇ ਖਾਤੇ ਜੋੜਿਆ ਤਗੜੇ ਪਾਣ ਦਾ ਕੀਤਾ ਵਾਦਾ ਇੱਧਰ ਫਿਰ ਪਈ ਗਈ ਆ ਰੇਡ ਕਾਕੇ ਦੀ ਛੋੜ ਮਦਾ ਦੇ ਇੱਧਰ ਸਾਹਮਣੇ ਹੋ ਗਈ ਆ ਟੱਕਰ ਬਗਲਾ ਪਰ ਕੀ ਕਰ ਰਿਹਾ ਟਰਾਈ ਕੈਂਚੀ ਮੱਚੀ ਹੋਈ ਆ ਦੇਖਦੇ ਆ ਪਾਣ ਕਿਹਦੇ ਖਾਤੇ ਜੁੜੀ ਕਿਹੜਾ ਮੁੰਡਾ ਕਰਾਊਗਾ ਪੱਲੇ ਪੱਲੇ ਦੁਨੀਆ ਦਾ ਸਾਹਮਣੇ ਜਾਣਾ ਉਸਤਾਦ ਤੂੰ ਤੇ ਸਾਈਡ ਤੇ ਹਟ ਉਸਤਾਦ ਆ ਬਣਾਉਣੀ ਕਿ ਰਹਿਣ ਦਾ ਅਜੀਬ ਸਿਸਟਮ ਆ ਯਾਰ ਸਜਾਦ 450 ਚੈਨਲ ਕਿਹੜਾ ਸਟੇਜ ਦੀ ਬੈਕ ਸਾਈਡ ਤੇ ਆ ਰਹੇ ਸਜਾਦ 450 ਸਰਪਾਣੀ ਵਾਲਾ ਮਜਾਲ ਕਬੱਡੀ ਕਲੱਬ ਗਰਾਊਂਡ ਤੇ ਪਹੁੰਚੇ ਚੱਲ ਵੀ ਕਬੱਡੀ ਪਾਉਣ ਵਾਸਤੇ ਆ ਸਜਾਦ ਜੱਟ ਜਿਹੜੇ 47 ਸਟੇਜ ਦੀ ਬੈਕ ਸਾਈਡ ਤੇ ਬਹੁਤੇ ਸਮਰ ਗੁੱਜਰ ਬੁਲਾ ਰਿਹਾ ਨੂੰ ਤੁਹਾਨੂੰ ਦੇਖਦੇ ਆ ਇੱਕ ਪਾਉਣ ਦਾ ਕੀਤਾ ਹੋਰ ਵਾਧਾ ਇੱਧਰੋਂ ਫਿਰ ਰੇਡ ਪਾਉਣ ਵਾਸਤੇ ਆ ਗਿਆ ਟੂਟਾ ਗੁੱਜਰ ਖੇਡ ਮੈਦਾਨ ਦੇ ਅੰਦਰ ਮੇਰੇ ਚਾਰ ਸਟਾਪਰ ਇਸ ਸਮੇਂ ਲਪਟਾਣਾ ਵਰਗੇ ਕਿਤਨਾ ਹੌਲੀ ਟੱਕਰ ਟੱਕਰ ਦਿੱਤੇ ਅਸਤਾਨ ਅਕਬਰ ਸਰੋਜ ਦਾ ਸਾਹ ਪੁੱਤ ਅਲੀ ਚੱਟ ਉਹ ਮੁੰਡਾ ਕਰਦਾ ਹੈ ਟਰਾਈ ਮੋਸ਼ਨ ਇਸ ਨੇ ਬੱਲੇ ਬੱਲੇ ਹੋ ਗਈ ਇੱਕ ਮਿੰਟ ਬੂਟਾ ਗੁੱਜਰ ਇੱਕ ਮਿੰਟ ਮੋਸ਼ਨ ਚੱਟ ਬੱਲੇ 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 ਇੱਕ ਬਾਹਾਂ ਦਾ ਪੱਲ ਹੈ ਬੋਲਦਾ ਤੇ ਚੱਜ ਨਹੀਂ ਯਾਰ ਪਰਿਵਾਰਾਂ ਦੀ ਕਬੱਡੀ ਖੇਡਣਾ ਸ਼ੌਕ ਹੈ ਮਿੱਤਰਾਂ ਦਾ ਹਾਂਜੀ ਬਾਬੇ ਜਾਨੇ ਦੇ ਸ਼ੇਰ ਦੀ ਪਈ ਹੋਈ ਆ ਰੇਡ ਖੇਡ ਮੈਦਾਨ ਦੇ ਅੰਦਰ ਵਕਾਰ ਦੀ ਪਈ ਹੋਈ ਆ ਕਬੱਡੀ ਦੇਖਦੇ ਆ ਵਕਾਰ ਇੱਕ ਵਾਰ ਹੋਰ ਆਪਣੀ ਟੀਮ ਦੇ ਹਿੱਸੇ ਜੋੜ ਰਿਹਾ ਹੈ ਚੱਲ ਵੀ ਕਬੱਡੀ ਪਾਉਣ ਵਾਸਤੇ ਪਿੰਡਾ ਮੁੰਡੇ ਦਾ 203 476 ਵੱਲੋਂ ਪਈ ਹੋਈ ਆ ਰੇਡ ਮੇਰੇ ਚਾਰ ਸਟਾਪਰ ਔਰ ਸਾਹਮਣੇ ਅਲੀ ਹੈਦਰ ਨਾਲ ਹੋ ਗਈ ਆ ਟੱਕਰ ਚੱਲ ਵੀ ਕਬੱਡੀ ਪਾਉਣ ਵਾਸਤੇ ਫਿਰ ਵਧਿਆ ਹੈ 476 ਵੱਲੋਂ ਖੇਡ ਮੈਦਾਨ ਦੇ ਅੰਦਰ ਕਿ ਭਾਵੇਂ ਲੱਖਾਂ ਔਖਰਾ ਹੋਵਣ ਤੇ ਗਬਰੂ ਨਹੀਂ ਕਰਦੇ ਚਾਰ ਜਾਂਦੀ ਤੇ ਜਾਵੇ ਪਰ ਨੀਵਾ ਸਿਰ ਨਿਗੋ ਕਰਦੇ ਸਾਡਾ ਦੀ ਟੱਕਰ ਆਉਣ ਲੱਗ ਗਿਆ ਅੱਗੇ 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 ਹੈਲੋ ਉਸਤਾਦ ਕਰਦਾ ਹਵਾਦਾ ਇੱਧਰ ਫਿਰ ਪਈ ਹੋਈ ਆ ਰੇਡ ਉਤਲੀਆਂ ਟੀਮਾਂ ਤੇ ਗਰਾਊਂਡ ਆ ਗਏ ਚੱਪਲ ਬਾਜਵਾ ਮੰਗੂਰੀਆ ਕਬੱਡੀ ਕਲੱਬ ਚੱਕ ਨੰਬਰ 469 ਦਾ ਮੁਕਾਬਲਾ ਵਾਲਾ ਬਜਾਜ ਕਬੱਡੀ ਕਲੱਬ ਚੱਕ ਨੰਬਰ 203 ਫਿਰ ਜਾਨੀ ਨਾ ਹੋਈ ਆ ਟੱਕਰ ਇਸ ਫਿਰ ਬਣਿਆ ਹੋਇਆ ਛੇੜੇ ਛੇੜੇ ਤੱਕ ਭਰਦਾ ਹੋਇਆ ਕੁਲਾਰੀ ਮੋਰ ਬਣਿਆ ਹੈ ਮੇਰੇ ਚਾਰ ਸਟਾਪਰ ਆ ਗਿਆ 476 ਦੀ ਧਰਤੀ ਤੇ ਦੇਖਦੇ ਆ ਕਿਹੜਾ ਮੁੰਡਾ ਕਮਾਮੇ ਛੋਟੇ ਜੀਰ ਨੂੰ ਦੇਖੇ ਕਬੱਡੀ ਕਿਹਦਾ ਹੌਜੀ ਟੱਕਰ ਸਾਹਮਣੇ ਹੋ ਗਈ ਆ ਟੱਕਰ ਫੁੱਟ ਫਰੰਦੀ ਕਰਦਾ ਹੈ ਟਰਾਈ ਚੱਪਲ ਬਾਜਵਾ ਮੈਮੋਰੀਅਲ ਕਬੱਡੀ ਕਲੱਬ ਚੱਕ ਨੰਬਰ 469 ਫਾਈਨਲ ਮੁਕਾਬਲੇ ਵਾਲੀਆਂ ਟੀਮਾਂ ਮੇਰੇ ਗਰਾਊਂਡ ਆ ਗਏ ਚੱਲ ਵੀ ਕਬੱਡੀ ਪਾਉਣ ਵਾਸਤੇ ਮੁੰਡਾ ਫਿਰ ਵਧਿਆ ਹੋਇਆ ਖੇਡ ਮੈਦਾਨ ਮੇਰੇ ਮੋਸ਼ਨ ਜੱਟ ਅਲੀ ਜੱਟ ਨਾਲ ਜਾਨੀ ਦੇਖਦੇ ਆ ਕਿਹਦੇ ਨਾਲ ਹੋਗੀ ਟੱਕਰ ਉਹ ਲੱਗ ਗਿਆ ਤਲਾਲ ਜੱਟ ਚੌਦਾਂ ਵਾਲਾ ਇੱਕ ਬਣੇ ਤਲਾਲ ਜੱਟ ਇਸ ਸਮੇਂ ਬੱਲੇ ਬੱਲੇ ਹੁੰਦੇ ਹੋਏ ਖੇਡ ਮੈਦਾਨ ਦੇ ਅੰਦਰ ਲੱਗ ਰਹੇ ਹੋ ਲੋਰ ਜਵਾਨਾਂ ਦੇ ਰਾਈਤਾ ਦੀ ਖੈਰ ਹਾਚੀ ਮਰਾ ਪਰ ਚਾੜ ਸਾਲ ਉਹ ਮਾਰੀ ਛਾਲ ਲਾ ਕੇ ਜ਼ੋਰ ਪੱਕ
ਸਰਬੱਤਾਂ ਨਾਲ ਆ ਸਾਹਮਣੇ ਇਸ ਸਮੇਂ ਟੱਕਰ ਹੋ ਗਈ ਹੈ ਭਰੀਆਂ ਹਾਈਆਂ ਬੱਲਾਂ ਦੇਖਦੇ ਆ ਪੁਆਇੰਟ ਕਿਹਦੇ ਹਿੱਸੇ ਜੜੂ ਚੀਚਾ ਵੱਜਦੀਆਂ ਹਾਈਆਂ ਲੱਗਦੇ ਹੋਏ ਛੋਰ ਜਵਾਨਾਂ ਦੇ ਪਿੜ ਪੈ ਗਏ ਨੇ ਸਾਡਾ ਦੇ ਤੇ ਕੌਡੀ ਦੇ ਮੈਦਾਨ ਦੇ ਪੱਤੇ ਲੱਗਦੇ ਨੇ ਜਾਨਾਂ ਦੇ ਚੱਲ ਵੀ ਕਬੱਡੀ ਪਾਉਣ ਵਾਸਤੇ ਮੁੰਡਾ ਫਿਰ ਵਧਿਆ ਹੈ ਉਸਤਾਦ चल भी कबड्डी पाने वास्ते तेज तरार कमांडर खेल मैदान के अंदर वधिया है सदके चल भी कबड्डी उस्ताद साइड साइड मेरा वीर यार जो उधर सी तो उधर रखे आए ते इधर इधर रखे दूसरी कड़ी के जानी ਨਾਲ ਹੈ ਅਲੀ ਜੱਟ ਦੇ ਮੋਸ਼ਨ ਚੋੜਾ ਖਿੱਚਣ ਵਾਲੀ ਮੁੰਡਾ ਗੱਲ ਕਰਦਾ ਹੈ ਪੁਆਇੰਟ ਦੇ ਖਾਤੇ ਜੋੜਦਾ ਹੈ ਚੱਲ ਵੀ ਕਬੱਡੀ ਪਾਉਣ ਵਾਸਤੇ ਟੀਮਾਂ ਗਰਾਉਂਦੇ ਆ ਗਏ ਜਲਦ ਜਲਦ ਰਾਣਾ ਮਜਾਹਤ ਕਬੱਡੀ ਕਲੱਬ ਚੱਕ ਨੰਬਰ 203 ਦੇ ਬਾਅਦ ਮੁਕਾਬਲਾ ਤਜੰਬਲ ਬਾਜਵਾ ਮਮੂਰੀਅਲ ਕਬੱਡੀ ਕਲੱਬ ਆਉ ਲਾ ਗਿਆ ਅਲੀ ਜੱਟ ਇੱਕ ਬੰਨੇ ਅਲੀ ਜੱਟ ਇੱਕ ਬੰਨੇ ਉਸਤਾਦ ਉਹਦੇ ਤੋਂ ਚਾਂਚ ਚੜਾ ਕੇ ਮੈਂ ਇੱਧਰ ਆ ਗਿਆ ਉਹ ਪੁਆਇੰਟ ਹੋਰ ਦੇ ਖਾਤੇ ਚੱਲ ਵੀ ਕਬੱਡੀ ਪਾਉਣ ਵਾਸਤੇ ਫਿਰ ਮੁੰਡਾ ਵਧਿਆ ਹੋਇਆ ਖੇਡ ਮੈਦਾਨ ਦੇ ਅੰਦਰ ਇੱਕ ਦਾਣ ਕੇ ਧੂੜੀਆਂ ਪਾਉਂਦਾ ਹੋਇਆ ਪਰੇ ਰਹਿ ਉਸਾ ਪਰੇ ਕੀ ਲੰਨ ਫੰਡਿਆ ਇੱਧਰ ਤੂੰ ਆ ਸਾਹਮਣੇ ਤਲਾਲ ਜੱਟ ਕਰਦਾ ਹੈ ਟਰਾਈ 14 ਵਾਲਾ ਦੇਖਦੇ ਆ ਲੱਕ ਫੜਨ ਦੀ ਟਰਾਈ ਕਰਦਾ ਹੈ ਬੱਲੇ ਬੱਲੇ ਕਰਾਉਂਦਾ ਹੈ ਖੇਡ ਮੈਦਾਨ ਦੇ ਅੰਦਰ ਆਏ ਹਾਏ ਤਾੜੀ ਮਾਰਦੇ ਜਾਪੀ ਵਾਸਤੇ ਚੱਕੇ ਜਾਮ ਕਰਦਾ ਹੈ ਇੱਕ ਪੁਆਇੰਟ ਹੋਰ चल भी फिर रेड पाने वास्ते और सामने मुंडा गिटा फड़े की ट्राई करता है लक फड़िया है बल्ले बल्ले हुंदी हुई खेड मैदान के अंदर मैच मुक चला मुंडा करदा है ट्राई इमरान भला गुजर की टीम